तरिये गोर विचार नानक बेड़ी सचती तरिये गोर गुण गाउण दा मतलब इस तरह समझ लेना केवल बाणी पढ़ी केवल शब्द पढ़े केवल वाहिगुरु शब्द जपिया ये गुण गाए नहीं उन्हूं जीवन ते लागू करना परमात्मा दे गुणा नूं गायन करना हजूर दे बचन पढ़ो मन रे सदा आनंद फिर कहिंदे गुण गाए सच्ची बाणी हर पाई है हर स्यों रहे समाए सच्ची बाणी सिफत सलाह दी बाणी जिदे विच अकाल पुरख जी की महिमा अलाई जा रही होवे कई ऐसे बोल ने जिन्हां विच रब नाम की कोई गल ही नहीं हुंदी पर इशारा किते किते किसे गाथा विच किसे विचार विच इशारा दिता हुंदा वो इशारे मात्र आपां गाथा कई बार सांझी करने वो गाथा की है आपां इंज कह लईए भी मानो आपां ध्यान जोड़ना मालक दे शब्द विच ध्यान किदां जुड़ेगा एक रबाब ते रबाब उत्ते गज फेरिया जां रबाब दी तार नू हाथ नाल छुया वो तार दे विचों एक धुन पैदा होई जिहड़ा गवैया सी उन्हें उस धुनी नाल अपने कंठ दी धुन नू मिला दिता जदों तक कंठ अते तार दी धुनी एक नहीं होणगे उहदी निशानी की होवेगी साडे कन्न तार दी धुनी नू अलग सुणनगे ते कंठे दी आवाज़ अलग आएगी तो जिहड़ा संगीतकार होएगा सुनदिया सारो कहेगा भी तू बेसुरा है तू सुर च नहीं आया सुर का मतलब है जदों तार की आवाज़ सुनाई देनी बंद हो जाए जदों तार की आवाज़ सुनाई देनी बंद हो जाए उस वक्त समझ लेना तुहाडी आवाज़ सुर विच आ चुकी तुहाडा कंठ सुर विच गायन कर रहा है जदों गुरबाणी पढ़द्या पढ़द्या तुहानूं दुनिया दे बोल सुनने बंद हो जाण तुहाडा ध्यान दुनिया वल्लों भटकना शांत हो जाए तो समझ लैणा उदों बाणी पढ़द्या तुहाडा ध्यान एकाग्र हो गया जिवें सुर नाल कंठ दी सुर रली तो रबाब दी आवाज़ सुनाई देनी बंद हो गई हारमोनीयम दी आवाज़ सुनाई देनी बंद हो गई बस यही निशानी है कि मैं सुर च हां कि नहीं सुर विच दी निशानी कंठ ते सुर एक हो गए ने ते गुरबाणी विच जदों ध्यान जुड़िया उहदी एक ही निशानी है कि उस पल जदों असीं तारीफ कर रहे हैं उदों सानू संसार याद नहीं आ रहा हुंदा तुसीं कपड़े की दुकान ते चले गए बहुत सारे कपड़े तुहाडे सामने पए ने तुसीं एक एक कपड़े नू छूया की कपड़े नू छूंदिआं तुहानू कोई होर गल याद आउंदी है नहीं उस वक्त सिर्फ साडा ध्यान उस कपड़े ने खिंचया जिस कपड़े नूं असीं छू के परखना चाहते भी ये कपड़ा चंगा है ये मेरे योग है मेरे लायक है कि नहीं उस पल साडा ध्यान उस कपड़े ने खिंचया गुरु की संगत जिस दिन बाणी पढ़दे हां केवल ध्यान बाणी च रहेगा समझ लेना उदन साडा मन एकागर है तुसीं कोई वस्त बाजार तो खरीदते हो तो तुहाडा ध्यान उस पल किसी होर पासे नहीं जाता जे जाता है तुसीं वस्त नहीं परख सकोगे वस्त नूं परखना है ते ध्यान उत्थे पूर्ण एकाग्र रहना चाहिए गुरबाणी नूं जानना है हकीकी रूप विच कि गुरबाणी की चीज़ आ तां गुरु की संगत फिर साडा ध्यान सुरत गुरु दे शब्द विच गुरबाणी विच वलीन रहनी चाहिए है हजूर कहिंदे ने सच्ची बाणी हर पाई है हर स्यों रहे समाए समाए दा अर्थ है वलीन हो जाना उहदे विच अभेद हो जाना जिवें कंठ दी सुर रबाब दी सुर नाल वलीन हो गई इस तरह साडी अंदर सुरत ने उस निरंकार अकाल पुरख वाहिगुरू विच वलीन होना ते सुरत जपद्या जपद्या किते होर रवाना हो जाती है असीं बाणी पढ़ रहे हैं इसलिए जीवन का बदलाव नहीं हो रहा इसलिए तलखी है और मैं प्रथम अर्ज कर चुकिया साडे कोल सुख सुविधावां हर चीज़ सब ने जे नहीं तो वह साडे मन का सकून नहीं वो साडे मन का टिकाओ नहीं साडे मन का आनंद साडे कोल नहीं है हजूर पहलियां पंक्तियां विच
ਬਖਸ਼ਿਸ਼ ਕਰਦੇ ਹਨ। ਤਿੰਨਾ ਆਨੰਦ ਸਦਾ ਸੁੱਖ ਹੈ ਜਿਨ੍ਹਾਂ ਸੱਚ ਨਾਮ ਆਧਾਰ। ਜਿਨ੍ਹਾਂ ਦਾ ਆਸਰਾ ਪਰਮਾਤਮਾ ਦਾ ਨਾਮ ਬਣ ਗਿਆ ਅਤੇ ਪਾਤਸ਼ਾਹ ਕਹਿੰਦੇ ਨੇ ਤਿੰਨਾ ਆਨੰਦ ਸਦਾ ਸੁੱਖ ਹੈ। ਆਧਾਰ, ਆਸਰਾ, ਧੀਰ, ਧੋਰਾ ਇਤਿਆਦਿਕ ਸ਼ਬਦ ਗੁਰਬਾਣੀ ਦੇ ਵਿੱਚ ਵਰਤੇ ਗਏ ਨੇ। ਜਿਵੇਂ ਕੋਈ ਅੰਧਲਾ ਡੰਗੋਰੀ ਦਾ ਸਹਾਰਾ ਲੈ ਕੇ ਤੁਰੇ, ਪੈਰ ਨਾ ਥਿੜਕਣ, ਉਹ ਆਪਣੀ ਮੰਜ਼ਿਲ ਤੱਕ ਪਹੁੰਚ ਜਾਏ। ਸਿੱਖ ਦਾ ਮਨ ਨਾ ਡੋਲੇ, ਸਿੱਖ ਆਪਣੀ ਰਸਨਾ ਤੋਂ ਬਾਣੀ ਦਾ ਜਾਪ ਕਰਦਿਆਂ ਹੋਇਆਂ ਆਪਣੇ ਸਾਰੇ ਇੰਦਰੀਆਂ ਨੂੰ ਸੁਰ ਵਿੱਚ ਲੈ ਆਵੇ, ਧਿਆਨ 'ਚ ਲਿਆਵੇ, ਇੱਕ ਇੱਕ ਇੰਦਰਾ ਗੁਰਬਾਣੀ ਵਿੱਚ ਮਗਨ ਹੋਵੇ। ਕਿਸੇ ਅਦੀਬ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਵੀ ਵੇਖੋ ਸਾਡੀ ਜ਼ੁਬਾਨ ਦੇ ਬੋਲ ਤਾਂ ਪ੍ਰਵਾਨ ਨੇ ਜੇ ਜ਼ੁਬਾਨ ਤਾਰੀਫ ਅਲਾਏ, ਸਾਡੇ ਕੰਨਾਂ ਦਾ ਸੁਣਨਾ ਤਾਂ ਪ੍ਰਵਾਨ ਹੈ ਜੇ ਪਰਮਾਤਮਾ ਦੀ ਆਵਾਜ਼ ਸੁਣਨ ਦੇ ਸਮਰੱਥ ਹੋ ਜਾਣ। ਅਸੀਂ ਦੁਨੀਆ ਦੇ ਬੋਲ ਸੁਣ ਸਕਦੇ ਹਾਂ ਪਰ ਸਾਡੇ ਕੰਨਾਂ ਨੇ ਕਦੇ ਰੱਬ ਦੀ ਆਵਾਜ਼ ਸੁਣੀ ਨਹੀਂ, ਸੁਣਾਈ ਦਿੱਤੀ। ਰੱਬ ਦੀ ਆਵਾਜ਼ ਕੀ ਹੈ? ਕਿਸੇ ਮਜ਼ਲੂਮ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਹੈ, ਕਿਸੇ ਦੇ ਦਰਦ ਭਰੇ ਹਿਰਦੇ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਹੈ। ਜਿਸ ਦਿਨ ਸਾਡੇ ਕੰਨ ਅਕਾਲ ਪੁਰਖ ਪਰਮਾਤਮਾ ਦੀ ਆਵਾਜ਼ ਨੂੰ ਸੁਣਨ ਦੇ ਸਮਰੱਥ ਹੋ ਗਏ, ਸਮਝ ਲੈਣਾ ਉਦਣ ਤੇਰੇ ਕੰਨ ਪ੍ਰਵਾਨ ਨੇ, ਔਰ ਜਿੱਦਣ ਉਹ ਸੱਜਣਾ ਤੇਰੇ ਨੇਤਰਾਂ ਨੇ ਉਸ ਦਾ ਜਲਵਾ ਦੇਖ ਲਿਆ, ਉਸ ਦਿਨ ਤੇਰੇ ਨੇਤਰ ਵੀ ਪ੍ਰਵਾਨ ਹੋ ਗਏ। ਜੀਬਾ ਪ੍ਰਵਾਨ, ਜੇ ਜੀਬਾ ਸਿਫਤ ਅਲਾਏ, ਨੇਤਰ ਪ੍ਰਵਾਨ ਜੇ ਉਹਦਾ ਜਲਵਾ ਦੇਖ ਲੈਣ, ਅਤੇ ਗੁਰੂ ਕੀ ਸੰਗਤ ਸਾਡੇ ਕੰਨ ਪ੍ਰਵਾਨ ਜੇ ਉਹਦੀ ਆਵਾਜ਼ ਸਾਡੇ ਕੰਨਾਂ ਵਿੱਚ ਸਰੋਤ ਬਣ ਕੇ ਗੂੰਜਣ ਲੱਗ ਪਏ। ਕੋਈ ਬੰਦਾ ਸਾਨੂੰ ਕੋਈ ਖਰਵਾ ਬੋਲ ਕਹਿ ਦੇ ਅਤੇ ਘੜੀ ਘੜੀ ਸਾਡਾ ਧਿਆਨ ਕਿੱਥੇ ਜਾਂਦਾ ਉਹਨਾਂ ਬੋਲਾਂ 'ਤੇ? ਇੱਕ ਵਾਰ ਨਹੀਂ, ਅਸੀਂ ਘੰਟਿਆਂ ਬੱਧੀ, ਭਾਵੇਂ ਤੁਸੀਂ ਕੰਮ ਕੋਈ ਵੀ ਕਰ ਰਹੇ ਹੋ, ਤੁਹਾਡੇ ਅੰਦਰ ਇੱਕ ਧੁਨ ਗੂੰਜਦੀ ਰਹਿੰਦੀ ਆ ਵੀ ਇਸ ਬੰਦੇ ਨੇ ਅੱਜ ਆਹ ਬੋਲ ਮੈਨੂੰ ਅਲਾ ਦਿੱਤਾ। ਵਾਰ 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 ਤੁਹਾਡੇ ਜ਼ਿਹਨ 'ਚ ਉਹ ਬੋਲ ਭ੍ਰਮਣ ਕਰਦੇ ਨੇ। ਕੀ ਕਾਰਨ ਹੈ ਕਿ ਬੰਦੇ ਦਾ ਤਲਖੀ ਭਰਿਆ ਬੋਲ ਜਾਂ ਤੱਤਾ ਬੋਲ ਤੇਰੇ ਜ਼ਿਹਨ 'ਚ ਵਾਰ ਵਾਰ ਭ੍ਰਮਣ ਕਰ ਰਿਹਾ? ਮਿੱਠੀ ਬਾਣੀ ਦਾ ਬਚਨ ਤੂੰ ਕਿੰਨੀ ਵਾਰ ਪੜ੍ਹਿਆ, ਤੇਰੇ ਜ਼ਿਹਨ 'ਚ ਭ੍ਰਮਣ ਕਿਉਂ ਨਹੀਂ ਕਰਦਾ? ਇਹਦਾ ਮਤਲਬ ਹੈ ਤੇਰੇ ਉੱਤੇ ਸੰਸਾਰ ਦਾ ਪ੍ਰਭਾਵ ਬਹੁਤ ਹੈ, ਨਿਰੰਕਾਰ ਦਾ ਪ੍ਰਭਾਵ ਨਹੀਂ ਹੈ। ਸੰਸਾਰ ਦਾ ਪ੍ਰਭਾਵ ਬਹੁਤ ਹੈ, ਨਿਰੰਕਾਰ ਦਾ ਪ੍ਰਭਾਵ ਨਹੀਂ ਹੈ, ਕਿਉਂਕਿ ਅਸੀਂ ਜਿਹਨੂੰ ਕਬੂਲ ਰਹੇ ਹਾਂ ਉਹ ਸਾਡੇ ਜ਼ਿਹਨ 'ਚ ਭ੍ਰਮਣ ਕਰੇਗਾ, ਉਹ ਸਾਡੇ ਅੰਦਰ ਵਾਰ ਵਾਰ ਚੱਕਰ ਲਗਾਏਗਾ। ਅਸੀਂ ਜਿਹਦੇ ਸੰਬੰਧ 'ਚ ਜ਼ਿਆਦਾ ਸੋਚਦੇ ਹਾਂ ਉਹ ਅੰਦਰ ਭ੍ਰਮਣ ਕਰ ਰਿਹਾ, ਉਸ ਦੀ ਤਸਵੀਰ ਸਾਹਮਣੇ ਆ ਰਹੀ, ਉਹਦੇ ਬੋਲ ਵਾਰ ਵਾਰ ਕੰਨਾਂ 'ਚ ਗੂੰਜ ਰਹੇ ਨੇ। ਕਿਉਂ ਗੂੰਜ ਰਹੇ ਨੇ? ਕਿਉਂਕਿ ਸਾਡੇ ਜ਼ਿਹਨ ਨੇ ਉਸ ਬੰਦੇ ਦੇ ਕਠਿਨ ਕੜਵੇ ਬੋਲਾਂ ਨੂੰ ਕਬੂਲ ਕਰ ਲਿਆ, ਗੁਰਬਾਣੀ ਨੂੰ ਅਜੇ ਤੱਕ ਮਨ ਨੇ ਕਬੂਲ ਨਹੀਂ ਕੀਤਾ। ਜਿੱਦਣ ਗੁਰਬਾਣੀ ਨੂੰ ਕਬੂਲ ਕਰ ਲਿਆ ਉਦਣ ਤੇ ਕਹਾਂਗੇ ਉਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਬੋਲੋ ਜਸ ਜੇਬਾ ਦਿਨ ਰਾਤ ਪ੍ਰਭ ਆਪਣੇ ਜਨ ਕੀਨੀ ਦਾਤ ਕਰੇ ਭਗਤ ਆਤਮ ਕੈ ਚਾਏ ਪ੍ਰਭ ਆਪਣੇ ਸਿਉ ਰਹਿ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਜੋ ਹੋ ਰਿਹਾ ਉਹਨੂੰ ਸਵੀਕਾਰ ਕਰਦਾ। ਗੁਣਗਾਣ ਦਾ ਮਤਲਬ ਕੀ ਹੈ? ਜੋ ਪਰਮਾਤਮਾ ਕਰ ਰਿਹਾ ਸਾਰੀ ਬਾਣੀ ਸਿਫਤ ਸਲਾਹ ਕਰਨ ਦਾ ਮਤਲਬ ਹੈ ਜੋ ਮੇਰਾ ਨਿਰੰਕਾਰ, ਮੇਰਾ ਵਾਹਿਗੁਰੂ, ਮੇਰਾ ਪਰਮਾਤਮਾ ਕਰ ਰਿਹਾ, ਅਸੀਂ ਇਹ ਰਹਿਸਲ ਕਰ ਰਹੇ ਹਾਂ, ਇਹ ਅਭਿਆਸ ਕਰ ਰਹੇ ਹਾਂ, ਇਹ ਯਤਨ ਕਰ ਰਹੇ ਹਾਂ ਕਿ ਨਿਰੰਕਾਰ ਦੇ ਹੁਕਮ ਨੂੰ ਅਸੀਂ ਸਿਰ ਮੱਥੇ 'ਤੇ ਕਬੂਲਣ ਜੋਗੇ ਹੋ ਜਾਈਏ। ਮਾਨੋ ਕਿਸੇ ਖਿਡਾਰੀ ਨੇ 15 ਸੈਕਿੰਡ ਦਾ ਪ੍ਰਦਰਸ਼ਨ ਕਰਨਾ, 15 ਸੈਕਿੰਡ ਦਾ, ਪਰ ਉਹਨੇ ਉਹਦੇ ਪਿੱਛੇ ਅਭਿਆਸ ਕਿੰਨਾ ਕੀਤਾ? ਕਈ ਮਹੀਨਿਆਂ ਤੋਂ ਲਗਾਤਾਰ ਅਭਿਆਸ ਵਿੱਚ ਮਗਨ ਰਿਹਾ, ਪਰ ਪ੍ਰਦਰਸ਼ਨ ਕਿੰਨਾ ਚਿਰ ਕਰਨਾ? 15 ਸੈਕਿੰਡ। ਉਹਨੂੰ ਬੰਦਾ ਪੁੱਛਦਾ ਵੀ ਸੱਜਣਾ ਤੂੰ 15 ਸੈਕਿੰਡ ਵਾਸਤੇ ਇੰਨੇ ਮਹੀਨੇ ਖਰਚ ਕਰ ਦਿੱਤੇ? ਉਹ ਕਹਿਣ ਲੱਗਾ ਇਹ 15 ਸੈਕਿੰਡ ਨਹੀਂ, ਅਸਲ ਵਿੱਚ ਮੇਰੀ ਜ਼ਿੰਦਗੀ ਦਾ ਲਕਸ਼ ਹੈ ਅਤੇ ਮੈਂ ਜਿੰਨਾ ਸਮਾਂ ਮਿਹਨਤ ਕੀਤੀ ਹੈ ਉਹ ਇਸ ਜਿੱਤ ਦਾ ਹਿੱਸਾ ਬਣੇਗਾ, ਜੇ ਉਹ ਮਿਹਨਤ ਨਹੀਂ ਤਾਂ ਮੇਰੀ ਜਿੱਤ ਦਾ ਹਿੱਸਾ ਵੀ
ਉਹ ਨਹੀਂ ਬਣ ਸਕਦਾ। ਇਸ ਲਈ 15 ਸੈਕਿੰਡ ਦੀ ਮਿਹਨਤ ਮਤ ਮੰਨੋ ਇਹਨੂੰ, ਇਹ ਤਾਂ ਮੇਰੀ ਘੰਟਿਆਂ ਦੀ, ਦਿਨਾਂ ਦੀ, ਮਹੀਨਿਆਂ ਦੀ ਘਾਲਣਾ। ਪਰ ਸਿੱਖ ਗੁਰਬਾਣੀ ਪੜ੍ਹਨ ਲੱਗਿਆਂ ਕਹਿੰਦਾ ਮੈਂ 15 ਸੈਕਿੰਡ ਬਾਣੀ ਪੜ੍ਹਾਂ ਅਤੇ ਫਲ ਮਹੀਨਿਆਂ ਦਾ ਮਿਲ ਜਾਏ। ਐਸਾ ਕਿਉਂ ਹੈ, ਉਲਟਾ ਕਿਉਂ? ਇੱਕ ਅਭਿਆਸੀ ਘੰਟਿਆਂ ਬੱਧੀ, ਮਹੀਨਿਆਂ ਬੱਧੀ ਜਪ ਕਰੇ, ਮਿਹਨਤ ਕਰੇ, ਘਾਲਣਾ ਘਾਲੇ ਅਤੇ ਫਲ ਸੈਕਿੰਡਾਂ ਵਿੱਚ ਮਿਲਦਾ। ਇੱਥੇ ਸੈਕਿੰਡਾਂ ਵਿੱਚ ਮਿਹਨਤ ਕਰਨੀ ਚਾਹੁੰਦਾ ਅਤੇ ਫਲ ਪੂਰੇ ਜੀਵਨ ਦਾ ਲੋੜਦਾ। ਪੜ੍ਹਾ ਬਾਣੀ 10 ਮਿੰਟ ਅਤੇ ਆਨੰਦ ਮਿਲ ਜਾਏ ਪੂਰੀ ਜ਼ਿੰਦਗੀ ਦਾ? ਨਹੀਂ ਸੱਜਣਾ, ਤੈਨੂੰ ਮਹੀਨਿਆਂ ਬੱਧੀ ਇਹ ਅਭਿਆਸ ਕਰਨਾ ਪਏਗਾ। ਔਰ ਜਿਹੜਾ ਇਨਸਾਨ ਗੁਰਬਾਣੀ ਦੇ ਗੁਣਾਂ ਦਾ ਅਭਿਆਸ ਕਰਦਾ ਰਹਿੰਦਾ, ਤੁਸੀਂ ਆਪਣੇ ਜੀਵਨ 'ਚ ਨਾ ਪੱਖੀ ਸੋਚ ਬਣਾ ਲਓ। ਇੱਕ ਬੰਦਾ ਤੁਹਾਨੂੰ ਕੋਈ ਗੱਲ ਕਹਿੰਦਾ, ਤੁਸੀਂ ਕਹੋ ਵੀ ਨਹੀਂ ਕਰਨਾ। ਫਿਰ ਦੂਸਰੇ ਬੰਦੇ ਨੇ ਕੋਈ ਗੱਲ ਆਖੀ, ਤੁਸੀਂ ਕਹਿ ਦਿਓ ਮੈਂ ਨਹੀਂ ਕਰਨਾ। ਤੀਜਾ ਫਿਰ ਕਹੇ, ਫਿਰ ਅਜੇ ਤੁਹਾਡੀ ਆਵਾਜ਼, ਮੈਂ ਇਹ ਨਹੀਂ ਕਰਾਂਗਾ। ਇੱਕ ਦਿਨ, ਰਾਤ, 24 ਘੰਟੇ ਦਾ ਸਮਾਂ ਤੁਸੀਂ ਇਹਦਾ ਅਭਿਆਸ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਅੰਦਰ ਨੈਗੇਟਿਵ ਵਿਚਾਰ ਜਿਹੜੇ ਨੇ ਉਹ ਪੁਰਜ਼ੋਰ ਹੋ ਜਾਣਗੇ। ਤੁਸੀਂ ਸੰਬੰਧੀਆਂ ਨਾਲੋਂ ਟੁੱਟ ਜਾਓਗੇ, ਮਿੱਤਰਾਂ ਦੋਸਤਾਂ ਨਾਲੋਂ। 24 ਘੰਟਿਆਂ ਵਿੱਚ ਤੁਹਾਡੇ ਕਈ ਸੰਬੰਧ ਜਿਹੜੇ ਨੇ ਉਹ ਟੁੱਟ ਜਾਣਗੇ। ਉਹਦਾ ਕਾਰਨ ਕੀ ਹੈ? ਕਿਉਂਕਿ ਜਦੋਂ ਸਾਡੀ ਸੋਚ ਵਿੱਚ ਉਹ ਗੱਲ ਸ਼ਾਮਿਲ ਹੋ ਗਈ ਕਿ ਮੈਂ ਹਰ ਗੱਲ 'ਤੇ ਇਨਕਾਰ ਕਰਨਾ ਹੀ ਕਰਨਾ, ਤਾਂ ਫਿਰ ਸਾਡੇ ਅੰਦਰ ਉਹ ਵਿਚਾਰ ਦ੍ਰਿੜ ਹੋ ਜਾਂਦੇ ਨੇ, ਘਰ ਕਰ ਜਾਂਦੇ ਨੇ। ਅਤੇ ਉਦਣ ਫਿਰ ਇੱਕ ਦਿਨ ਸਮਾਂ ਆਉਂਦਾ ਜਿੱਦਣ ਅਸੀਂ ਨਿਰੰਕਾਰ ਤੋਂ ਵੀ ਇਨਕਾਰੀ ਹੋਣਾ ਸ਼ੁਰੂ ਹੋ ਜਾਂਦੇ। ਹਾਂ, ਪੱਖੀ ਜੀਵਨ ਸਹਿਜੇ ਸਹਿਜੇ ਇਨਸਾਨ ਉਹਦਾ ਅਭਿਆਸ ਕਰੇ ਕਿ ਮੇਰੇ ਅੰਦਰ ਇੱਕ ਸੋਚ ਪਨਪੇ, ਇੱਕ ਵਿਚਾਰ ਮੇਰੇ ਅੰਦਰ ਪ੍ਰਬਲ ਹੋ ਜਾਏ ਕਿ ਮੈਂ ਮਾਲਕ ਦੀ ਤਾਰੀਫ ਵਿੱਚ ਆਪਣੇ ਮਨ ਨੂੰ ਹਮੇਸ਼ਾ ਜੋੜ ਸਕਾਂ। ਗੁਰ ਸ਼ਬਦੀ ਸੱਚ ਪਾਇਆ ਦੁੱਖ ਨਿਵਾਰਨ ਹਾਰ। ਗੁਰੂ ਜੀ ਦੇ ਸ਼ਬਦ ਰਾਹੀਂ, ਗੁਰੂ ਪਾਤਸ਼ਾਹ ਦੇ ਬਾਣੀ ਦੇ ਸ਼ਬਦ ਰਾਹੀਂ, ਇੱਥੇ ਸ਼ਬਦ ਦਾ ਅਰਥ ਗੁਰਬਾਣੀ ਦੇ ਬਚਨ ਨੇ। ਬਹੁਤ ਥਾਵਾਂ 'ਤੇ ਗੁਰੂ ਗ੍ਰੰਥ ਸਾਹਿਬ ਅੰਦਰ ਸ਼ਬਦ ਦਾ ਅਰਥ ਹੁਕਮ ਹੈ, ਸ਼ਬਦ ਦਾ ਅਰਥ ਹੁਕਮ ਹੈ ਬਹੁਤ ਸਾਰੇ ਥਾਵਾਂ 'ਤੇ, ਬਹੁਤ ਸਾਰੀਆਂ ਪੰਕਤੀਆਂ ਵਿੱਚ। ਪਰ ਇਸ ਪੰਕਤੀ ਵਿੱਚ ਸ਼ਬਦ ਦਾ ਅਰਥ ਹੈ ਗੁਰੂ ਬਾਣੀ ਦੇ ਅੱਖਰ, ਗੁਰਬਾਣੀ ਦੇ ਸ਼ਬਦ। ਗੁਰੂ ਦੇ ਸ਼ਬਦ ਰਾਹੀਂ ਦੁੱਖਾਂ ਨੂੰ ਨਿਵਿਰਤ ਕਰਨ ਵਾਲੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਸ਼ਬਦ ਵਿੱਚ ਮਨ ਜੁੜੇ ਤਾਂ ਦੁੱਖ ਨਿਵਿਰਤ ਹੋਣਗੇ। ਵੇਖੋ, ਜੇ ਕੋਈ ਰੋਗੀ ਬੰਦਾ ਕਹਿੰਦਾ ਕਿ ਮੈਂ ਆਪਣੇ ਰੋਗ ਨੂੰ ਨਿਵਿਰਤ ਕਰਨਾ ਪਰ ਮੈਂ ਕੋਈ ਦਵਾਈ ਦਾ ਇਸਤੇਮਾਲ ਨਹੀਂ ਕਰਨਾ, ਤਾਂ ਰੋਗ ਨਿਵਿਰਤ ਹੋ ਸਕਦਾ। ਸ਼ਰਤ ਇਹ, ਤੇਰਾ ਮਨ ਉਸ ਗੱਲ ਨੂੰ ਕਬੂਲ ਲੈ, ਪ੍ਰਵਾਨ ਕਰੇ। ਤੂੰ ਕਹਿ ਰਿਹਾ ਵੀ ਮੈਂ ਅਰੋਗ ਹਾਂ, ਮੈਂ ਅਰੋਗ ਹਾਂ, ਮੈਂ ਅਰੋਗ ਹਾਂ, ਕਹਿੰਦਿਆਂ ਕਹਿੰਦਿਆਂ ਇੱਕ ਪਲ ਐਸਾ ਆਏਗਾ ਜਿੱਦਣ ਤੇਰੇ ਮਨ ਨੇ ਪ੍ਰਵਾਨ ਲਿਆ ਕਿ ਮੈਂ ਅਰੋਗ ਹਾਂ, ਤਾਂ ਵਾਕਿਆ ਹੀ ਤੇਰੀ ਕਾਇਆਂ ਵਿੱਚ ਉਹ ਰੋਗ ਨਹੀਂ ਰਹੇਗਾ। ਕਿਉਂਕਿ ਸਾਡੇ ਸਰੀਰ ਉੱਤੇ ਮਾਨਸਿਕ ਪ੍ਰਭਾਵ ਬੜਾ ਜ਼ਬਰਦਸਤ ਪੈਂਦਾ ਹੈ। ਜੋ ਸਾਡਾ ਮਨ ਵਿਚਾਰਦਾ ਹੈ ਉਹਦਾ ਪ੍ਰਭਾਵ ਕਿੱਥੇ ਪੈਂਦਾ? ਸਾਡੇ ਸਰੀਰ ਉੱਤੇ, ਚੰਗਾ ਜਾਂ ਮੰਦਾ। ਬੰਦਾ ਮਹਿਸੂਸ ਕਰਨ ਲੱਗ ਪਿਆ ਮੈਂ ਰੋਗੀ ਹਾਂ, ਤਾਂ ਬੰਦੇ ਨੂੰ ਰੋਗ ਗ੍ਰਾਸ ਲਏਗਾ। ਬੰਦਾ ਮਹਿਸੂਸ ਕਰਦਾ ਰਹੇ ਪੂਰਾ ਜੀਵਨ ਮੈਂ ਤੰਦਰੁਸਤ ਹਾਂ, ਮੇਰੇ ਅੰਦਰ ਕੋਈ ਰੋਗ ਨਹੀਂ ਹੈ, ਤਾਂ ਰੋਗੀ ਦੇ ਰੋਗ ਮਿਟਾਉਣ ਵਿੱਚ ਤੁਹਾਡੇ ਮਨ ਦੇ ਵਿਚਾਰ ਸਮਰੱਥ ਹੋ ਸਕਦੇ ਨੇ। ਅਤੇ ਜੇ ਮਨੋ ਵਿਚਾਰ ਸਾਡੇ ਰੋਗ ਨੂੰ ਮਿਟਾ ਸਕਦੇ ਆ, ਅਤੇ ਮਨ ਦੇ ਸੋਗ ਨੂੰ ਗੁਰਬਾਣੀ ਦੇ ਵਿਚਾਰ ਕਿਉਂ ਨਹੀਂ ਮਿਟਾ ਸਕਦੇ? ਪਰ ਇਹ ਸ਼ਰਤ ਰੱਖ ਆਪਣੇ ਮਨ ਨਾਲ ਕਿ ਮੇਰੇ ਗੁਰੂ ਦੀ ਬਾਣੀ ਮੇਰੇ ਰੋਗਾਂ ਨੂੰ ਨਿਵਾਰਨ ਦੇ ਸਮਰੱਥ ਹੈ। ਨਿਸ਼ਚਾ ਬਣਾ, ਯਕੀਨ ਬਣਾ, ਮਨ ਤੇਰਾ ਇਸ ਗੱਲ ਨੂੰ ਪ੍ਰਵਾਨ ਕਰ ਲੈ ਕਿ ਮੇਰੇ ਗੁਰੂ ਦੇ ਬਚਨ ਸਮਰੱਥ ਨੇ, ਮੈਂ ਆਪਣੇ ਗੁਰੂ ਦੇ ਬਚਨਾਂ ਤੋਂ ਕਦੇ ਇਨਕਾਰੀ ਨਹੀਂ ਹੋਵਾਂਗਾ। ਸਦਾ ਸਦਾ ਸੱਚੇ ਗੁਣ ਗਾਵੈ ਸੱਚੇ ਨਾਏ ਪਿਆਰ। ਹਰ ਪਲ, ਸਦਾ ਸਦਾ, ਹਰ ਪਲ, ਹਰ ਛਿਨ। ਕੋਈ ਐਸਾ ਮਨੁੱਖ ਹੈ ਜਿਹੜਾ ਹਰ ਛਿਨ ਗਾ ਸਕਦਾ ਹੋਵੇ? ਉਹ ਸੌਂਦਾ ਹੀ ਨਾ ਹੋਵੇ। ਉਹ ਸਵੇਰੇ ਵੀ ਗਾ ਰਿਹਾ, ਸ਼ਾਮ ਵੀ ਗਾ ਰਿਹਾ, ਦੁਪਹਿਰੇ ਗਾ ਰਿਹਾ, ਰਾਤੀ ਗਾ ਰਿਹਾ, ਹਰ ਪਲ ਗਾ ਰਿਹਾ ਹੈ? ਕੋਈ ਐਸਾ ਦੁਨੀਆ 'ਚ ਕੋਈ ਵੀ ਨਹੀਂ ਮਿਲੇਗਾ। ਪਰ ਸਾਹਿਬ ਤਾਂ ਕਹਿੰਦੇ ਸਦਾ ਸਦਾ ਗੁਣ ਗਾਣੇ ਨੇ। ਸਦਾ ਗਾਣ ਦਾ ਮਤਲਬ ਇਹ ਜਿੰਨੇ ਛਿਨ ਗਾਏ, ਆ ਕਈ ਵਾਰ ਪੰਕਤੀਆਂ ਆਪਾਂ ਸਾਂਝੀਆਂ ਕਰਦੇ ਹਾਂ, ਸੱਤੀ ਪੈਰੀ ਸੱਤ ਭਲਾ,
ਬਈ ਹੈ ਪੜਿਆ ਪਾਸ। ਇਹ ਕੀ ਹੈ? ਅੱਠਵੇਂ ਪੈਰ ਦਾ ਤਾਂ ਜ਼ਿਕਰ ਹੀ ਨਹੀਂ ਕੀਤਾ ਮਹਾਰਾਜ ਨੇ। ਸੱਤੀ ਪੈਰੀ ਸੱਤ ਭਲਾ ਬਈਏ ਪੜਿਆ ਪਾਸ, ਪੁੱਛਿਆ ਕਿਉਂ? ਕਹਿਣ ਲੱਗੇ ਉੱਥੇ ਪਾਪ ਪੁੰਨ ਵਿਚਾਰੀ ਹੈ। ਇਹ ਕਿਉਂ ਬਹਿੰਦੇ ਹੋ ਇੱਥੇ ਆ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਕੋਲ? ਇਸ ਵਾਸਤੇ ਬਹਿੰਦੇ ਹੈ ਕਿ ਕੀ ਚੰਗਾ ਅਸੀਂ ਪ੍ਰਵਾਨ ਕਰ ਲੈਣਾ, ਕੀ ਮੰਦਾ ਅਸੀਂ ਉਹਦਾ ਤਿਆਗ ਕਰ ਦੇਣਾ। ਹਰ ਸਿੱਖ ਇਹ ਯਤਨ ਵਿੱਚ ਰਹਿ ਕਿ ਮੈਂ ਚੰਗੇ ਨੂੰ ਪ੍ਰਵਾਨ ਕਰਨਾ ਔਰ ਮੰਦੇ ਨੂੰ ਤਿਆਗ ਦੇ ਚਲੇ ਜਾਣਾ। ਹਜ਼ੂਰ ਪਾਤਸ਼ਾਹ ਆਪਣੀ ਬਾਣੀ ਵਿੱਚ ਕਹਿਣ ਲੱਗੇ ਬਈਏ ਪੜਿਆ ਪਾਸ ਉੱਥੇ ਪਾਪ ਪੁੰਨ ਵਿਚਾਰੀ ਹੈ, ਕੂੜੇ ਘਟੇ ਰਾਸ, ਝੂਠ ਦੀ ਜਿਹੜੀ ਪੂੰਜੀ ਹੈ ਉਹ ਘਟਦੀ ਜਾਏ ਅਤੇ ਸੱਚ ਸਾਡੇ ਅੰਦਰ ਬਲਵਾਨ ਹੁੰਦਾ ਜਾਏ। ਕੀ ਸਾਡੇ ਨਾਲ ਐਸਾ ਹੋ ਰਿਹਾ? ਅਸੀਂ ਸਾਰਿਆਂ ਨੇ ਵਿਚਾਰਨਾ ਹੈ ਨਾ। ਗੁਰਬਾਣੀ ਕਥਾ, ਗੁਰਬਾਣੀ ਸ਼ਬਦ, ਗੁਰਬਾਣੀ ਕੀਰਤਨ ਦਾ ਕੀ ਅਰਥ ਹੈ? ਸਤਸੰਗ ਦਾ ਕੀ ਅਰਥ ਹੈ? ਕੀ ਝੂਠ ਦੀ ਪੂੰਜੀ ਸਾਡੇ ਅੰਦਰੋਂ ਘਟ ਰਹੀ ਹੈ? ਸੱਚ ਬਲਵਾਨ ਹੋ ਰਿਹਾ? ਜੇ ਨਹੀਂ ਹੋ ਰਿਹਾ ਤਾਂ ਮੁਆਫ ਕਰ ਦੇਣਾ। ਗਿਆਨੀ ਸੰਤ ਸਿੰਘ ਜੀ, ਮਸਕੀਨ ਜੀ ਇਸ ਗੱਲ 'ਤੇ ਜ਼ੋਰ ਦੇ ਕੇ ਕਿਹਾ ਕਰਦੇ ਸਨ, ਫਿਰ ਮੈਨੂੰ ਕਹਿ ਲੈਣ ਦੇਣਾ ਕਿ ਤੁਸੀਂ ਅਡੰਬਰ ਕਰ ਰਹੇ ਹੋ। ਉਹ ਆਮ ਤੌਰ 'ਤੇ ਸ਼ਬਦ ਵਰਤਦੇ ਸਨ। ਉਹ ਕਹਿੰਦੇ ਹੁੰਦੇ ਸੀ ਫਿਰ ਮੈਨੂੰ ਕਹਿ ਲੈਣ ਦੇਣਾ, ਫਿਰ ਗਿਲਾ ਨਾ ਕਰਨਾ ਕਿ ਫਿਰ ਅਡੰਬਰ ਹੋ ਰਿਹਾ। ਤੁਹਾਡੇ ਸ਼ਬਦਾਂ ਦਾ ਪੜ੍ਹਨਾ, ਤੁਹਾਡਾ ਗਾਇਨ ਕਰਨਾ, ਤੁਹਾਡੇ ਵਿਚਾਰਾਂ ਦਾ ਸੁਣਨਾ ਅਤੇ ਕਹਿਣਾ, ਅਸੀਂ ਸਾਰੇ ਵਿੱਚ ਸ਼ਾਮਿਲ ਹਾਂ। ਜੇ ਕੁਝ ਬਦਲ ਨਹੀਂ ਰਿਹਾ ਤਾਂ ਉਹ ਕਹਿੰਦੇ ਖਿਮਾ ਕਰਿਓ, ਫਿਰ ਇਹ ਅਡੰਬਰ ਹੋ ਰਿਹਾ ਹੈ। ਤਾਂ ਮਨੁੱਖ ਦੀ ਜ਼ਿੰਦਗੀ ਅੰਦਰ ਕੋਈ ਬਦਲਾਵ ਲਗਾਤਾਰ ਜਾਰੀ ਰਹਿਣੇ ਚਾਹੀਦੇ ਨੇ। ਰੁੱਤ ਨਾ ਬਦਲੇ ਅਸੀਂ ਬੇਚੈਨ ਹੋ ਜਾਈਏ, ਦਿਨ ਨਾ ਚੜ੍ਹੇ ਅਸੀਂ ਬੇਚੈਨ ਹੋ ਜਾਈਏ, ਰਾਤ ਨਾ ਪਏ ਅਤੇ ਬੇਚੈਨ ਹੋ ਜਾਈਏ। ਬਦਲਾਵ ਚਾਹੁੰਦੇ ਹਾਂ। ਜੇ ਸਾਡੇ ਜੀਵਨ ਵਿੱਚ ਕੋਈ ਵਿਕਾਸ ਨਾ ਹੋਵੇ ਅਸੀਂ ਤਾਂ ਵੀ ਬੇਚੈਨ ਹੋ ਜਾਂਦੇ ਹਾਂ। ਤਾਂ ਜਦੋਂ ਆਤਮਕ ਜੀਵਨ ਵਿੱਚ ਵਿਕਾਸ ਨਹੀਂ ਹੁੰਦਾ ਬੰਦਾ ਬੇਚੈਨ ਕਿਉਂ ਨਹੀਂ ਹੁੰਦਾ? ਨਾਮਦੇਵ ਸਾਹਿਬ ਨੂੰ ਪੁੱਛੀਏ ਤਾਂ ਉਹਨਾਂ ਨੇ ਜਵਾਬ ਦਿੱਤਾ, ਕਹਿਣ ਲੱਗੇ ਮੇਰਾ ਤਾਂ ਚਿੱਤ ਪਰਮਾਤਮਾ 'ਚ ਇੱਦਾਂ ਜੁੜਿਆ ਰਹਿੰਦਾ ਹੈ ਜੈਸੇ ਗਾਇਂ ਕਾ ਬਾਸ਼ਾ ਛੂਟਲਾ ਥਨ ਚੋਖਤਾ ਮਾਖਣ ਗੂਟਲਾ। ਨਾਮ ਦਿਓ ਨਾਰਾਇਣ ਪਾਇਆ ਗੁਰ ਭੇਟਤ ਅਲੱਖ ਲਿਖਾਇਆ। ਗੁਰੂ ਦੇ ਰਾਹੀਂ ਇਹ ਗੱਲ ਸਮਝ ਆ ਗਈ, ਕਿਉਂਕਿ ਸੱਚੇ ਦੀ ਸਿਫਤ ਸਲਾਹ ਦੇ ਗੁਣਾਂ ਨੂੰ ਗਾਇਆ, ਹਿਰਦੇ ਦੇ ਵਿੱਚ ਪਿਆਰ ਵੱਧਦਾ ਚੱਲਿਆ ਗਿਆ। ਕਿਰਪਾ ਕਰਕੇ ਆਪਣੀ ਦੀ ਧੋਨ ਭਗਤ ਭੰਡਾਰ। ਜਿਸ ਨੇ ਗੁਣ ਗਾਉਣੇ ਆਰੰਭ ਕਰ ਦਿੱਤੇ, ਵਾਹਿਗੁਰੂ ਤੂੰ ਬੇਸ਼ੁਮਾਰ ਹੈ। ਮੋਰ ਨੂੰ ਵੇਖਿਆ, ਪੰਖ ਸੋਹਣੇ ਸੁੰਦਰ, ਬੜਾ ਖੂਬਸੂਰਤ ਲੱਗਿਆ, ਅਤੇ ਤਾਰੀਫ ਮੋਰ ਦੀ ਮਤ ਕਰਨਾ, ਤਾਰੀਫ ਕਰਨਾ ਹੈ ਨਿਰੰਕਾਰ ਤੂੰ ਇਸ ਦੀ ਕੈਸੀ ਘਾੜਤ ਬਣਾਈ ਹੈ। ਰੱਬ ਦੇ ਗੁਣ ਗਾਉਣ ਦਾ ਤਰੀਕਾ, ਕਿਸੇ ਸੁੰਦਰ ਤਨ ਨੂੰ ਵੇਖ ਲਓ ਅਤੇ ਤਨ ਦੀ ਤਾਰੀਫ ਮਤ ਕਰਦੇ ਰਹਿਣਾ, ਦੁਨਿਆਵੀ ਹੋ ਜਾਵਾਂਗੇ। ਉਸ ਤਨ ਵੱਲ ਤੱਕ ਕੇ ਤੁਹਾਡਾ ਧਿਆਨ ਨਿਰੰਕਾਰ ਵੱਲ ਚਲਾ ਜਾਏ, ਵਾਹਿਗੁਰੂ ਤੁਸਾਂ ਨੇ ਕਿਤਨੀ ਖੂਬਸੂਰਤ ਘਾੜਤ ਘੜੀ ਹੈ। ਬਈ ਕਿਸੇ ਮੂਰਤੀ ਵੱਲ ਦੇਖ ਕੇ ਅਸੀਂ ਮੂਰਤੀ ਦੀ ਤਾਰੀਫ ਨਹੀਂ ਇੰਨੀ ਕਰਦੇ, ਅਸੀਂ ਕਹਿੰਦੇ ਕਿਸੇ ਕਮਾਲ ਦੇ ਸੰਗ ਤਰਾਸ਼ ਨੇ ਇਸ ਨੂੰ ਘੜਿਆ। ਮੂਰਤੀ ਘਾੜੇ ਦਾ ਧਿਆਨ ਆ ਜਾਂਦਾ ਅਤੇ ਜਦੋਂ ਅਸੀਂ ਸੰਸਾਰ ਦੀ ਹਰ ਖੂਬਸੂਰਤੀ ਨੂੰ ਵੇਖੀਏ ਤਾਂ ਸਾਡੇ ਜ਼ਿਹਨ ਵਿੱਚ ਨਿਰੰਕਾਰ ਦਾ ਖਿਆਲ ਆਉਣਾ ਚਾਹੀਦਾ। ਸਮਝ ਲੈਣਾ, ਅਕਾਲ ਦੇ ਗੁਣਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਈ ਰੱਖੀਏ। ਪਾਤਸ਼ਾਹ ਕਹਿੰਦੇ ਨੇ ਕਿਰਪਾ ਕਰਕੇ ਆਪਣੀ, ਜਿਹੜਾ ਗੁਣ ਗਾਇਨ ਕਰਦਾ ਉਹਦੇ 'ਤੇ ਉਹਦੀ ਰਹਿਮ ਦ੍ਰਿਸ਼ਟੀ ਹੋਣੀ ਸ਼ੁਰੂ ਹੋ ਗਈ, ਉਹਨੂੰ ਆਪਣੀ ਭਗਤੀ ਦਾ ਭੰਡਾਰਾ ਸੌਂਪ ਦਿੰਦਾ ਹੈ। ਸੱਚੀ ਭਗਤੀ ਮਨ ਲਾਲ ਥੀਆ ਰੱਤਾ ਸਹਿਜ ਸੁਭਾਏ। ਸੱਚੀ ਭਗਤੀ ਇੱਕ ਸ਼ਬਦ ਨਾਲ ਵਰਤਿਆ, ਇਹਦਾ ਮਤਲਬ ਕੋਈ ਭਗਤੀ ਝੂਠੀ ਵੀ ਹੋਵੇਗੀ। ਸੱਚੀ ਭਗਤੀ, ਆਪਾਂ ਦੋ ਸ਼ਬਦ ਸਾਹਮਣੇ ਪਏ ਨੇ ਸਾਡੇ ਲਿਖੇ ਹੋਏ ਨੇ, ਇੱਕ ਸੱਚ ਅਤੇ ਦੂਸਰਾ ਝੂਠ ਹੈ। ਸੱਚ ਲਿਖਿਆ ਸਾਡੇ ਨਾਲ ਹੀ ਖਿਆਲ ਆਏਗਾ ਵੀ ਝੂਠ ਵੀ ਹੋਵੇਗਾ। ਜੇ ਆਪਾਂ ਕਹਿੰਦੇ ਹਾਂ ਪਾਪ ਹੈ ਅਤੇ ਨਾਲ ਖਿਆਲ ਆਉਂਦਾ ਪੁੰਨ ਵੀ ਹੋਏਗਾ। ਗੁਰੂ ਸਾਹਿਬ ਕਹਿੰਦੇ ਸੱਚੀ ਭਗਤੀ, ਇਹਦਾ ਮਤਲਬ ਭਗਤੀ ਵਿੱਚ ਅਡੰਬਰ ਬਹੁਤ ਹੋਵੇਗਾ। ਗੁਰੂ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਨੂੰ ਇਹ ਬਚਨ ਤਾਂ ਕਹਿਣੇ ਪਏ ਕਿ ਲੋਕ ਸੱਚੀ ਭਗਤੀ ਨਾਲ ਨਹੀਂ ਜੁੜੇ। ਹਰ ਇਨਸਾਨ ਕੂੜ ਦੇ ਨਾਲ ਆਪਣਾ ਨਾਤਾ ਜੋੜ ਕੇ ਬੈਠਾ,
ਪੁਰਜ਼ੋਰ ਯਤਨ ਹੈ ਵੱਡੇ ਵੱਡੇ ਧਰਮੀਆਂ ਦਾ, ਵੱਡੇ ਵੱਡੇ ਮਹਾਤਮਾਵਾਂ ਦਾ, ਕਿ ਅਸੀਂ ਲੋਕਾਂ ਦੇ ਵਿੱਚ ਧਰਮੀ ਸਾਬਿਤ ਹੋਈਏ ਪਰ ਅੰਦਰ ਧਰਮ ਨਾਮ ਦੀ ਬੇਸ਼ੱਕ ਕੋਈ ਚੀਜ਼ ਨਾ ਹੋਵੇ। ਅਤੇ ਜੇ ਅੰਦਰ ਧਰਮ ਨਹੀਂ ਤਾਂ ਮ੍ਰਿਤਕ ਸਰੀਰ ਨੂੰ ਤੁਸੀਂ ਆਪਣੇ ਘਰ ਕਿੰਨੇ ਦਿਨ ਰੱਖ ਸਕਦੇ ਹੋ? ਇੱਕ ਦਿਨ ਬੜੀ ਮੁਸ਼ਕਿਲ ਨਾਲ ਰਾਤ ਗੁਜ਼ਾਰੀ ਦੀ ਹੈ, ਬਈ ਸੰਬੰਧੀ ਨੇ ਦੂਰੋਂ ਆਉਣਾ ਹੈ, ਅੱਜ ਸਾਰੀ ਰਾਤ ਘਰ ਵਿੱਚ ਇਹ ਲਾਸ਼ ਸਰੀਰ ਰੱਖਣਾ ਪਏਗਾ, ਬੜੀ ਮੁਸ਼ਕਿਲ ਖੜ੍ਹੀ ਹੋ ਜਾਂਦੀ ਹੈ। ਅਸੀਂ ਸਾਰੀ ਰਾਤ ਜਾਗੇ, ਜੇ ਕਿਤੇ ਦੂਸਰੇ ਦਿਨ ਵੀ ਰੱਖਣਾ ਪੈ ਜਾਵੇ ਤਾਂ ਬੇਚੈਨੀ ਦੀ ਹੱਦ ਕੋਈ ਨਹੀਂ ਰਹਿ ਜਾਂਦੀ। ਮੁਰਦਾ ਸਰੀਰ ਨੂੰ ਅਸੀਂ ਆਪਣੇ ਘਰ ਨਹੀਂ ਰੱਖਣਾ ਚਾਹੁੰਦੇ। ਤੁਸੀਂ ਮੁਰਦਾ ਨਹੁੰ ਕੱਟੇ ਨੇ, ਨੇਲ ਕੱਟੇ ਨੇ, ਕੱਟ ਕੇ ਜ਼ਮੀਨ 'ਤੇ ਸੁੱਟ ਦਿੱਤੇ, ਨਾਲ ਹੀ ਝਾੜੂ ਲਾ ਕੇ ਸਫਾਈ ਕਰ ਦਿੱਤੀ, ਘਰ 'ਚ ਨਹੀਂ ਰੱਖਣਾ ਚਾਹੁੰਦੇ। ਅਸੀਂ ਮੁਰਦਾ ਸਰੀਰ ਨੂੰ ਘਰ ਨਹੀਂ ਰੱਖਦੇ, ਪਰ ਸੱਚੇ ਪਾਤਸ਼ਾਹ ਕਹਿੰਦੇ ਜਿਸ ਬੰਦੇ ਦੇ ਅੰਦਰ ਧਰਮ ਦੀ ਰੂਹ ਨਹੀਂ ਉਹਨੂੰ ਤੂੰ ਦਿਨ ਰਾਤ ਪਾਲਦਾ ਰਹਿੰਦਾ। ਇਸ ਅੰਦਰ ਧਰਮ ਦੀ ਰੂਹ ਤਾਂ ਹੈ ਹੀ ਨਹੀਂ, ਇਹ ਤਾਂ ਲਾਸ਼ ਹੈ, ਮੁਰਦਾ ਚੱਲਦਾ ਫਿਰਦਾ ਇਨਸਾਨ ਮੁਰਦਾ ਹੈ, ਇਹ ਜੀਵਿਤ ਨਹੀਂ ਦਿਖਾਈ ਦੇ ਰਿਹਾ ਕਿਉਂਕਿ ਇਹਦੇ ਅੰਦਰ ਧਰਮ ਦੇ ਗੁਣ ਪੈਦਾ ਨਹੀਂ ਹੋਏ। ਪਾਤਸ਼ਾਹ ਕਹਿੰਦੇ ਸੱਚੀ ਭਗਤੀ ਮਨ ਲਾਲ ਥੀ ਆ, ਲਾਲ ਦਾ ਅਰਥ ਹੈ ਮਨ ਗੂੜੇ ਰੰਗ ਵਿੱਚ ਰੰਗਿਆ ਗਿਆ। ਲਾਲ ਸ਼ਬਦ ਜਿੱਥੇ ਵੀ ਇਸਤੇਮਾਲ ਕਰਦੇ ਨੇ ਕਰੀਬ ਕਰੀਬ ਸਤਿਗੁਰੂ ਰੰਗ ਦੀ ਗੱਲ ਹੋਵੇਗੀ। ਅਤੇ ਉੱਥੇ ਜਿਵੇਂ ਅੰਮ੍ਰਿਤ ਬਾਣੀ ਵਿੱਚ ਜਿਨ੍ਹਾਂ ਨੂੰ ਲਾਲ ਰੰਗ ਲੱਗਾ ਉਹ ਫਿਰ ਕਦੇ ਮੈਲਾ ਨਹੀਂ ਹੁੰਦਾ। ਕਿਉਂ ਸ਼ਬਦ ਵਰਤਿਆ ਲਾਲ? ਲਾਲ ਦਾ ਅਰਥ ਹੈ ਗੂੜਾ ਪੱਕਾ ਰੰਗ, ਜਿਹੜਾ ਕਦੇ ਫਿਰ ਦੁਬਾਰਾ ਉਤਰ ਨਹੀਂ ਸਕਦਾ, ਫਿੱਕਾ ਨਹੀਂ ਪੈ ਸਕਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਬਚਨ ਆਏ ਸੱਚੀ ਭਗਤੀ ਮਨ ਲਾਲ ਥੀਆ ਰਤਾ ਸਹਿਜ ਸੁਭਾਏ। ਸਹਿਜ ਸੁਭਾਏ ਦਾ ਕੀ ਅਰਥ ਕਰੋਗੇ? ਆਤਮਕ ਅਡੋਲਤਾ, ਅਚਨਚੇਤ ਮੇਰੀ ਅਵਸਥਾ ਬਣ ਗਈ। ਕਦੇ ਕਦੇ ਤੁਸੀਂ ਸਹਿਜ ਸੁਭਾਏ ਗੁਟਕਾ ਹੱਥ ਵਿੱਚ ਲੈ ਕੇ ਬਾਣੀ ਪੜ੍ਹਨ ਲੱਗ ਪੈਂਦੇ ਹੋ, ਮਨ ਬੜਾ ਜੁੜ ਜਾਂਦਾ। ਕਦੇ ਤੁਸੀਂ ਪੁਰਜ਼ੋਰ ਯਤਨ ਕਰਦੇ ਹੋ ਅਤੇ ਮਨ ਜੁੜਦਾ ਹੀ ਕੋਈ ਨਹੀਂ। ਕਟਿਆਂ ਬੱਧੀ ਬੈਠਾ ਇਨਸਾਨ ਯਤਨ ਕਰਦਾ ਰਹਿੰਦਾ ਪਰ ਮਨ ਮਗਨ ਨਹੀਂ ਹੋਇਆ। ਇੱਕ ਪਲ ਅਚਾਨਕ ਬਹਿ ਗਿਆ ਚੌਂਕੜਾ ਲਾ ਕੇ ਅਤੇ ਧਿਆਨ ਹੀ ਨਹੀਂ ਰਿਹਾ ਕਿ ਕਿੰਨਾ ਕੁ ਸਮਾਂ ਗੁਜ਼ਰ ਗਿਆ। ਜਿੱਦਣ ਤੁਹਾਨੂੰ ਰਸ ਆ ਜਾਏ ਕੀਰਤਨ ਦਾ, ਕਥਾ ਦਾ, ਅਤੇ ਵਕਤ ਗੁਜ਼ਰਦਿਆਂ ਪਤਾ ਵੀ ਨਹੀਂ ਚੱਲਦਾ। ਅਤੇ ਜੇ ਰਸ ਨਾ ਆ ਰਿਹਾ ਹੋਵੇ ਤਾਂ ਫਿਰ ਇੱਕ ਘੰਟਾ ਚਾਰ ਘੰਟਿਆਂ ਦੀ ਤਰ੍ਹਾਂ ਬਤੀਤ ਹੁੰਦਾ। ਮਨੁੱਖ ਵਾਰ ਵਾਰ ਘੜੀ ਨੂੰ ਦੇਖੇਗਾ, ਵਾਰ ਵਾਰ ਬੇਚੈਨ ਹੋਏਗਾ। ਕਿਉਂ? ਵਕਤ ਗੁਜ਼ਰਨਾ ਚਾਹੀਦਾ ਪਰ ਗੁਜ਼ਰ ਨਹੀਂ ਰਿਹਾ ਕਿਉਂਕਿ ਅੰਦਰ ਰਸ ਪੈਦਾ ਨਹੀਂ ਹੋ ਰਿਹਾ। ਜਿਹੜੇ ਪਲ ਮਨ ਨੇ ਰਸ ਪ੍ਰਵਾਨ ਕਰ ਲਿਆ ਉਸ ਪਲ ਨੂੰ ਤੁਸੀਂ ਭੁੱਲ ਜਾਂਦੇ ਹੋ। ਇਸੇ ਲਈ ਜੋੜਾ ਪੈਰਾਂ 'ਚ ਪਾਇਆ, ਦੁੱਖ ਨਾ ਦੇਵੇ ਜੋੜਾ। ਅਤੇ ਅਸੀਂ ਸਾਰਾ ਦਿਨ ਸਫ਼ਰ ਕਰੀ ਜਾਈਏ ਸਾਨੂੰ ਯਾਦ ਆਉਂਦਾ, ਪਰ ਜਦੋਂ ਕਿਤੇ ਪੈਰ ਨੂੰ ਚੁਭਨ ਦੇਦਾ ਉਹ ਜੋੜਾ ਪੈਰਾਂ ਵਿੱਚ ਪਾਇਆ ਹੋਇਆ ਤਾਂ ਹਰ ਪਲ ਯਾਦ ਆਉਂਦਾ, ਹਰ ਪਲ ਹਰ ਛਿਨ ਯਾਦ ਆਉਂਦਾ, ਹਰ ਕਦਮ ਉਠਾਉਣ 'ਤੇ ਯਾਦ ਆਉਂਦਾ। ਜਿਵੇਂ ਸਾਹਿਬ ਨੇ ਬਾਣੀ 'ਚ ਬਚਨ ਵਰਤਿਆ, ਸਾਹਿਬ ਕਹਿੰਦੇ ਸਾਕਤ ਹਰ ਰਸ ਸਾਧ ਨਾ ਜਾਣਿਆ। ਕਿਉਂ ਨਹੀਂ ਜਾਣਿਆ? ਕਿਉਂਕਿ ਤਿੰਨ ਅੰਦਰ ਹਉਮੈ ਕੰਡਾ ਹੈ, ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਚੁੱਭਦਾ। ਉਹ ਜਪ ਤਾਂ ਕਰ ਰਿਹਾ ਪਰ ਅੰਦਰ ਹਉਮੈ ਦਾ ਕੰਡਾ, ਧਰਮ ਤਾਂ ਕਰ ਰਿਹਾ ਪਰ ਅੰਦਰ ਹਉਮੈ ਬੇਚੈਨ ਕਰ ਰਹੀ ਹੈ। ਮਾਲਕ ਦੀ ਤਾਰੀਫ ਵਿੱਚ ਜੁੜੇ ਹੋਏ ਇਨਸਾਨ ਦੇ ਅੰਦਰ ਦੀ ਹਉਮੈ ਮਿਟ ਜਾਣੀ ਚਾਹੀਦੀ ਹੈ ਤਾਂ ਉਹਦੇ ਜੀਵਨ ਦਾ ਰਸ ਆਏਗਾ। ਔਰ ਰਸ ਸਮਾਂ ਬਤੀਤ ਹੋਣ ਲੱਗਿਆਂ ਪਤਾ ਵੀ ਨਹੀਂ ਲੱਗਦਾ। ਤੁਸੀਂ ਤਿੰਨ ਘੰਟਿਆਂ ਦੀ ਫਿਲਮ ਵੇਖਣ ਬੈਠ ਜਾਂਦੇ ਹੋ, ਕਿਵੇਂ ਝਟਪਟ ਗੁਜ਼ਰ ਗਿਆ ਸਮਾਂ ਪਤਾ ਹੀ ਨਹੀਂ ਲੱਗਦਾ।
तरिये गोरी।